ਗੇਟ ਲਵਾ ਲਿਆ ਰਿਮੋਟ ਕੰਟਰੋਲ, ਸਾਹਿਬ ਦੀ ਗੱਡੀ ਆਵੇ ਤੇ ਆਪੇ ਖੁੱਲ ਜਾਂਦਾ ਹੈ ਤੇ ਕਿਸੇ ਮਸਕੀਨ ਦੇ ਗੱਡੀ ਦੇ ਪਿੱਛੇ ਅਪੜਦਿਆਂ ਅਪੜਦਿਆਂ ਉਹ ਬੰਦ ਵੀ ਹੋ ਜਾਂਦਾ ਹੈ। ਜਵਾਨੋ, ਇਹ ਬੰਦਾ 50 ਲੱਖ ਦਾ ਗੇਟ ਲਵਾ ਲਵੇ ਨਾ, 50-50 ਲੱਖ ਦੇ ਗੇਟ ਪੇ ਬਣਦੇ ਨੇ। ਯਾਦ ਰੱਖਾ, 50 ਲੱਖ ਦਾ ਵੀ ਗੇਟ ਲਾ ਲਓ ਤੇ ਗੇਟ ਉਹ ਚੰਗਾ ਨਹੀਂ ਜਿਸ ਤੇ ਰੁਪਈਆ ਢੇਰ ਲੱਗਿਆ, ਨਹੀਂ, ਗੇਟ ਉਹ ਚੰਗਾ ਜਿੱਥੋਂ ਕੋਈ ਵੀ ਮਸਕੀਨ ਖਾਲੀ ਨਹੀਂ ਜਾਂਦਾ। ਕਦੀ ਵੀ ਜਵਾਨਾ ਘਰ ਦੀਵਾਰਾਂ ਨਾਲ ਨਹੀਂ ਵੱਡੇ ਹੁੰਦੇ। ਗੇਟ ਕੀਮਤੀ ਲੱਗਿਆ ਹੋਇਆ ਤਾਂ ਮੈਂ ਉਸਨੂੰ ਵੱਡਾ ਗੇਟ, ਗੇਟ ਉਹ ਵੱਡਾ ਹੈ ਜਿੱਥੇ ਕਿਸੇ ਗਰੀਬ ਨੂੰ ਹੱਕ ਪਿਆ ਮਿਲਦਾ ਹੈ, ਕਿਸੇ ਯਤੀਮ ਦਾ ਸਿਰ ਕਜੀਂਦਾ ਪਿਆ ਹੈ, ਕਿਸੇ ਬੇਵਾ ਦੇ ਸਿਰ ਉੱਤੇ ਜਿਸ ਗੇਟ ਬੂਹੇ ਚੋਂ ਹੱਥ ਨਿਕਲ ਕੇ ਧੀ ਭੈਣ ਬਣਾ ਕੇ ਹੱਥ ਸੱਚ ਦੀ ਸਿਰ ਤੇ ਹੱਥ ਆਵੇ, ਮੈਂ ਆਦਾ ਘਰ ਉਹ ਵੱਡਾ ਹੈ, ਸ਼ਾਨ ਉਹ ਵੱਡਾ ਹੈ। ਘਰ ਨਵਾਂ ਹੋਵੇ ਜਾਂ ਪੁਰਾਣਾ ਹੋਵੇ, ਆਪਣਾ ਹੋਵੇ ਜਾਂ ਕਿਰਾਏ ਦਾ ਹੋਵੇ, ਇਸ ਨਾਲ ਫਰਕ ਨਹੀਂ ਪਾਉਂਦਾ। ਦਿਲ ਨੂੰ ਨਾ ਰੋਗ ਲਾ ਲੈ ਵੀ ਆਪਣਾ ਘਰ ਹੀ ਨਹੀਂ, ਇੱਥੇ ਸਦਾ ਕਿਸੇ ਵੀ ਨਹੀਂ ਰਹਿਣਾ, ਕਿਸੇ ਨਾ ਕਿਸੇ ਜਾਤ ਤੋਂ ਸਲਾਹ ਪੁੱਲੇ ਸ਼ੈਨ ਕਦੀਰ ਤੈਨ ਰੱਖਣਾ ਹੈ। ਯਾਦ ਰੱਖਿਆ ਜਵਾਨੋ, ਮਕਾਨ ਨਾਲ ਕੋਈ ਫਰਕ ਨਹੀਂ ਪਾਉਂਦਾ, ਸਿੰਗਲ ਸਟੋਰੀ ਹੈ, ਡਬਲ ਸਟੋਰੀ ਹੈ, ਟ੍ਰਿਪਲ ਸਟੋਰੀ ਹੈ, ਪਿੰਡੀ ਭੱਟੀਆਂ ਵਿੱਚ ਮਕਾਨ ਹੈ, ਲਾਲੀਆਂ 'ਚ ਮਕਾਨ ਹੈ, ਜਾਂ ਕਿਸੇ ਬਹੁਤ ਬੜੀ ਸੋਸਾਇਟੀ ਵਿੱਚ, ਇਸ ਨਾਲ ਕੋਈ ਫਰੇ ਆਰਜ਼ੀ ਹੈ, ਆਰਜ਼ੀ ਗੱਲ ਹੈ। ਜਵਾਨ ਨੂੰ ਬੰਦੇ ਮੋੜ ਬਾਅਦ ਕੋਠੀ 'ਤੇ ਜਾਂਦੇ ਤਾਂ ਹਜ਼ਾਰਾਂ ਕੋਠੀਆਂ ਦਾ ਰਾਹ 'ਚ ਬੰਦਾ ਵੇਖਦਾ ਹੈ, ਕੋਠੀ ਦਾ ਨੰਬਰ ਪੁੱਛਣਾ ਪਾਉਂਦਾ ਹੈ, ਜਾਂ ਤਾਂ ਕੋਈ ਉਹ ਜਿਹੀ ਬਣਾ ਨਾ ਜਿਹੜੀ ਦੂਰੋਂ ਦਿਸੇ। ਯਾਦ ਰੱਖਿਆ ਜਵਾਨੋ, ਇਹ ਤਾਂ ਤੇਰੇ ਮੇਰੇ ਘਰਾਂ ਦੀ ਗੱਲ ਹੈ, ਦੁਨੀਆ ਦੇ ਉੱਤੇ ਉਹ ਕਿੱਡਾ ਵੱਡਾ ਘਰ ਸੀ ਜਿਸ ਤੇ ਰੱਬ ਕੁਰਾਨ ਹੀ ਨਾਜ਼ਿਲ ਕਰ ਦਿੱਤਾ। ਤੇਰੇ ਮੇਰੇ ਘਰ ਦੀ ਹੱਥ ਦੂਧ ਹੀ ਜੇ ਨਾ ਹੋਵੇ, ਜਿਸ ਦਾ ਦਿਲ ਕਰੇ ਮੂੰਹ ਚ ਆ ਕੇ ਅੰਦਰ, ਕਿਉਂ ਬਈ ਦੂਧ ਦਾ ਪਤਾ ਹੋਣਾ ਚਾਹੀਦਾ ਹੈ, ਕਿਉਂਕਿ ਜਿਹੜੀ ਅੰਦਰ ਬੈਠੀਆਂ ਉਸ ਦੀਆਂ ਖਨੀਜ਼ ਹਨ ਜਿਸ ਦਾ ਮੁਹੰਮਦ ਉੱਠੀ ਕੇ ਇਸਤਕਬਾਲ ਕਰਦੇ ਆ।